अस्सलाम वालेकुम दोस्तों, पंजाबी फूड चैनल ਦੇ ਵਿੱਚ ਤੁਹਾਡਾ ਵੈਲਕਮ ਤੇ ਸਵਾਗਤ। ਤੇ ਅੱਜ ਜਿਹੜੀ ਰੈਸਪੀ ਮੈਂ ਸ਼ੇਅਰ ਲੱਗਾ ਹਾਂ ਕਰਨ ਤੁਹਾਡੇ ਨਾਲ, ਇਹ ਸ਼ਾਇਦ ਤੁਹਾਨੂੰ YouTube ਦੇ ਉੱਤੇ ਇਸ ਤਰ੍ਹਾਂ ਦੀ ਰੈਸਪੀ ਜਿਹੜੀ ਹੈ ਨਾ ਉਹ ਨਾ ਮਿਲੇ। ਤੇ ਨਾਲੇ ਆਂਦੇ ਨੇ ਕਿ ਅਗਰ ਮਤਲਬ ਕਿਸੇ ਚੀਜ਼ ਦੇ ਨਾਲ ਫਾਇਦਾ ਹੋਵੇ ਨਾ ਤੇ ਉਹ ਲਾਜ਼ਮੀ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਅਗਲਾ ਕੋਈ ਬੰਦਾ ਕੋਈ ਫਾਇਦਾ ਹੋ ਜਾਵੇ ਕਿਸੇ ਦਾ। ਤੇ ਇਹ ਜਿਹੜੀ ਰੈਸਪੀ ਨੇ ਇਹਨੂੰ ਤੁਸੀਂ ਗੌਰ ਦੇ ਨਾਲ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਇਹਨੂੰ ਬਾਰ-ਬਾਰ ਜਿਹੜਾ ਹੈ ਨਾ ਤੁਸੀਂ ਦੇਖਣਾ। ਤੇ ਬਾਕੀ ਇਹ ਕਿ ਮੌਸਮ ਜਿਹੜਾ ਇਹਨੂੰ ਚੇਂਜ ਹੁੰਦਾ ਪਿਆ ਤੇ ਇਹ ਹੁਣ ਹਰ ਘਰ ਦੀ ਜਿਹੜੀ ਹੈ ਨਾ ਜ਼ਰੂਰਤ ਹੈ। ਇਹ ਜਿਹੜੀ ਰੈਸਪੀ ਇਹ ਤੁਸੀਂ ਪੈਕਟਾਂ ਦੇ ਵਿੱਚ ਬਣਾ ਕੇ ਰੱਖ ਲਵੋ, ਕਿਉਂਕਿ ਕੁਵੈਤ ਦੇ ਵਿੱਚ ਜਿਹੜਾ ਨਾ ਇਹ ਹੁਣ ਪੈਕਟਾਂ ਦੇ ਵਿੱਚ ਪਹਿਲਾਂ ਕਦੀ ਆਉਂਦੀ ਸੀ, ਹੁਣ ਨਹੀਂ ਆਉਂਦੀ। ਤੇ ਇਸ ਕਰਕੇ ਇਹ ਪਾਕਿਸਤਾਨ ਨੂੰ ਮੰਗਵਾ ਕੇ ਚੀਜ਼ਾਂ ਤੇ ਇਹ ਤੁਹਾਨੂੰ ਜਿਹੜਾ ਨਾ ਮੈਂ ਲੱਗਾ ਵਾ ਦਿਖਾਉਣ। ਤੇ ਬਾਕੀ ਇਹ ਖਾਂਸੀ ਹੈ, ਜ਼ੁਕਾਮ ਹੈ, ਗਲਾ ਖਰਾਬ ਹੈ, ਪਤਾ ਨਾ ਗਲਾ ਖਰਾਬ ਹੋਇਆ ਹੋਵੇ ਨਾ ਤੇ ਖੂਨ ਦੀਆਂ ਆਵਾਜ਼ਾਂ ਆਉਂਦੀਆਂ ਨੇ, ਸਾਹ ਲੈਣ ਲੱਗੀਆਂ ਸੀਟੀਆਂ ਵੱਜਦੀਆਂ ਨੇ, ਉਹ ਇੱਕ ਦਿਨ ਦੇ ਵਿੱਚ ਹੀ ਖਤਮ। ਤੇ ਜਿਹੜਾ ਇਹ ਪੁੜੀਆਂ ਵਾਲਾ ਪੀਂਦੇ ਨੇ ਲੋਕੀ ਵਿੱਚ ਆਪਣਾ ਕਾਹਵਾ ਬਣਾ ਕੇ ਗਰਮ ਪਾਣੀ ਪੁੜੀ ਸੁੱਟੀ, ਇਹ ਲਓ ਜੀ ਆਪਣਾ ਪਾ ਲਿਆਓ ਜੀ ਪੁੜੀ, ਦਿਓ ਜੀ 1 2 3, ਉਹ ਤੁਸੀਂ 50 ਪੁੜੀਆਂ ਵੀ ਅਗਰ ਤੁਸੀਂ ਪੀ ਜਾਓਗੇ ਨਾ ਤੇ ਤੁਹਾਨੂੰ ਮਾਮੂਲੀ ਫਰਕ ਜਿਹੜਾ ਹੁੰਦਾ ਨਾ ਉਹ ਵੀ ਨਹੀਂ ਪਏਗਾ। ਬਜਾਏ ਕਿ ਉਹ 50 ਪੁੜੀਆਂ ਯੂਜ਼ ਕਰਨ ਦੇ ਨਾਲੋਂ ਇਹ ਸਿਰਫ ਇੱਕੋ ਹੀ ਪੁੜੀ ਜਿਹੜੀ ਹੈ ਨਾ ਇਹ ਤੁਸੀਂ ਤਿਆਰ ਬਣਾਉਣੀ। ਇਹ ਨੇ ਕਿਉਂਕਿ ਉਹ ਵੀ ਸਾਇੰਟੀਫਿਕ ਤਰੀਕੇ ਦੇ ਨਾਲ ਉਹਨਾਂ ਦੇਖਿਆ ਐਵੇਂ ਮਾਮੂਲੀ ਜਿਹਾ ਚੌਥਾਈ ਚਮਚੀ ਵੀ ਨਹੀਂ ਬਣਦਾ ਉਹ ਪਾਊਡਰ, ਉਹਦੇ ਨਾਲ ਕੀ ਫਾਇਦਾ ਹੋਵੇਗਾ ਤੁਹਾਨੂੰ। ਤੇ ਅਸਲ ਚੀਜ਼ ਜਿਹੜੀ ਹੈ ਉਹ ਹੈ ਵੇ। ਤੇ ਬਾਕੀ ਇਹ ਵੇ ਕਿ ਇਹ ਇੱਕ ਹਰਬਲ ਨੁਸਖਾ ਹੈ, ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ। ਤੇ ਇਹ ਵੇ ਕਿ ਦੂਸਰੀਆਂ ਅਗਰ ਤੁਸੀਂ ਡਾਕਟਰ ਦੇ ਕੋਲ ਐਲੋਪੈਥਿਕ ਸੀਰਪ ਯੂਜ਼ ਕਰਦੇ ਹੋ ਕਫ ਦਾ, ਗਲੇ ਦਾ, 3 ਦਿਨਾਰ 4 ਦਿਨਾਰ ਦਾ, ਨਾਲ ਉਹਦੇ ਸਾਈਡ ਇਫੈਕਟ ਵੀ ਨੇ, ਨਾਲ ਫਿਰ ਇੱਕ ਤੇ ਉਹ ਗਨੂਦਗੀ ਤਾਰੀ ਕਰ ਦਿੰਦਾ ਤੇ ਉਹ ਫਾਇਦਾ ਕੋਈ ਨਹੀਂ। ਇਹ ਚੀਜ਼ ਤੁਸੀਂ ਦਿਹਾੜੀ ਦੇ ਵਿੱਚ ਪੀਣੀ ਹੈ ਤੇ ਤੁਹਾਡੀ ਆਪਣਾ ਦੂਸਰੇ ਦਿਨ ਹੀ ਜਿਹੜਾ ਹੈ ਨਾ ਖਾਂਸੀ ਖਤਮ। ਤੇ ਇਹ ਤੁਹਾਨੂੰ ਜਿਹੜਾ ਹੈ ਨਾ ਇਹ ਦੱਸੀਏ ਕਿ ਕੀ ਇਹਦੇ ਵਿੱਚ ਯੂਜ਼ ਹੁੰਦਾ ਹੈ। ਇਹ ਜਿਹੜੀ ਹੈ ਨਾ ਬੂਟੀ, ਇਹ ਇਹਦਾ ਨਾਂ ਹੈ ਖਬਾਜ਼ੀ। ਖਬਾਜ਼ੀ ਫਾਰਸੀ ਦੇ ਵਿੱਚ ਵੀ ਇਹ ਹੀ ਹੈ, ਅਰਬੀ ਦੇ ਵਿੱਚ ਵੀ ਇਹ ਹੀ ਹੈ ਤੇ ਉਰਦੂ ਦੇ ਵਿੱਚ ਵੀ ਜਿਹੜਾ ਹੈ ਨਾ ਇਹ ਹੀ। ਤੇ ਬਾਕੀ ਇਹ ਜਿਹੜੀ ਹੈ ਇਹ ਤੁਸੀਂ ਦੇਖ ਰਹੇ ਹੋ ਇਹ ਕੀ ਚੀਜ਼ ਹੈ। ਇਹ ਵੇ ਗਾਉ ਜ਼ਬਾਨ, ਜਿਹਨੂੰ ਪੰਜਾਬੀ ਦੇ ਵਿੱਚ ਕਈ ਲੋਕੀ ਕਾਹ ਜ਼ਬਾਨ ਵੀ ਆਖਦੇ ਨੇ, ਇਹਨੂੰ ਵੀ ਫਾਰਸੀ ਦੇ ਵਿੱਚ ਵੀ ਜਿਹੜਾ ਹੈ ਨਾ ਗਾਉ ਜ਼ਬਾਨ ਹੀ ਹੁੰਦੇ ਇਹ ਚੀਜ਼। ਬਾਕੀ ਇਹ ਚੀਜ਼ ਆ ਗਈ ਇਹ ਵੇ, ਇਹਦਾ ਨਾਂ ਹੈ ਖਤਮੀ, ਖੇ ਤੋਏ ਮੀਮ ਜੇ, ਇਹ ਵੀ ਫਾਰਸੀ ਦੇ ਵਿੱਚ ਜਿਹੜਾ ਹੈ ਨਾ ਖਤਮੀ ਇਹਦਾ ਨਾਂ। ਬਾਕੀ ਇਹ ਜਿਹੜੇ ਨੇ ਇਹ ਅਨਾਬ ਨੇ। ਬਾਕੀ ਇਹ ਜਿਹੜੀ ਚੀਜ਼ ਹੈ ਨਾ ਇਹ ਵੇ ਖੂਬ ਕਲਾਂ, ਜਿਸ ਤਰ੍ਹਾਂ ਸਰਸੋਂ ਦੇ ਨਹੀਂ ਵੀ ਇਸ ਤਰ੍ਹਾਂ ਉਸ ਤੋਂ ਬਰੀਕ ਹੈ। ਇਹ ਜਿਹੜਾ ਨਾ ਇਹ ਨਹੀਂ ਮਤਲਬ ਜਿਹੜਾ ਨਾ ਖਾਂਸੀ ਜਿਹੜੀ ਹੈ ਨਾ ਮਤਲਬ ਤੇ ਬਲਗਮ ਉਹਨੂੰ ਪਕਾ ਕੇ ਨਾ ਤੇ ਪੁੱਟ ਕੇ ਬਾਹਰ ਮਾਰਨਾ। ਬਾਕੀ ਇਹ ਵੇ ਸਪਸਤਾਨ, ਅਰਬੀ ਦੇ ਵਿੱਚ ਫਾਰਸੀ ਸਪਸਤਾਨ ਹੈ, ਉਸ ਤਰ੍ਹਾਂ ਕੀ ਹੈ ਸੁੱਕੇ ਲਸੂੜੇ। ਇਹ ਸਬਜ਼ ਇਲਾਚੀ, ਇਹ ਚੀਜ਼ ਜਿਹੜੀ ਹੈ ਨਾ ਇਹ ਵੇਖਿਆ ਇਹ ਹੁਣ ਹੀ ਖੁਸ਼ਬੂ ਵੀ ਬੜੀ ਆਉਂਦੀ ਹੈ ਪਿਆਰੀ ਇਹਦੀ। ਇਹ ਵੀ ਬਨਫਸ਼ਾ, ਬਨਫਸ਼ੇ ਦੇ ਫੁੱਲ, ਇਹ ਜਿਹੜੇ ਅਸਲੀ ਪਿਓਰ ਖਾਲਸ ਇਹ ਚੀਜ਼ਾਂ ਜਿਹੜੀਆਂ ਮੈਂ ਦਿਖਾ ਰਿਹਾ ਤੁਹਾਨੂੰ। ਇਹ ਵੇਖੋ ਇਹ ਮਲੱਠੀ, ਮਲੱਠੀ ਜਿਹੜੀ ਹੈ ਨਾ ਕੋਈ ਵੀ ਜਿਹਨੂੰ ਯੂਜ਼ ਕਰਨਾ ਤੇ ਇਹਨੂੰ ਕੁੱਟ ਲੈਣਾ ਅੱਛੀ ਤਰ੍ਹਾਂ। ਤੇ ਹੁਣ ਤੁਹਾਨੂੰ ਜਿਹੜਾ ਮੈਂ ਦੱਸਣ ਲੱਗਾ ਵਾਂ ਕਿ ਇਹ ਕਿੰਨੀ ਮਿਕਦਾਰ ਦੇ ਵਿੱਚ ਯੂਜ਼ ਕਰਨਾ ਤੁਸੀਂ। ਇਹ ਪਾਣੀ ਜਿਹੜਾ ਹੈ ਨਾ 1 ਕੱਪ ਪਾਣੀ ਵਿੱਚ ਰੱਖ ਦਿੱਤਾ, ਇਸ ਕੱਪ ਦੇ ਨਾਲ ਮੈਂ ਜਿਹੜਾ ਨਾ ਮਿਲਿਆ ਇਹ ਫੁੱਲ ਪਾਣੀ ਜਿਹੜਾ ਹੈ ਨਾ। ਬਾਕੀ ਇਹ ਵੇ ਕਿ ਇਹ ਹੁਣ ਵਿੱਚ ਇਹ ਮਲੱਠੀ ਜਿਹੜੀ ਹੈ ਨਾ ਇਹ ਵਿੱਚ ਇਹ ਥੋੜੀ ਜਿਹੀ ਯੂਜ਼ ਕਰਨੀ ਹੈ। ਬਾਕੀ ਸਬਜ਼ ਇਲਾਚੀਆਂ ਜਿਹੜੀਆਂ ਨੇ ਨਾ ਇਹ ਵਿੱਚ ਇਹਦੇ ਜਾਣਗੀਆਂ ਇਹ 3। ਉਹਦੇ ਬਾਅਦ ਇਹ ਸਪਸਤਾਨ ਇਹ 2,
ਬਾਕੀ ਇਹ ਜਿਹੜਾ ਨਾ ਤੁਸੀਂ ਇੱਕ ਚਮਚੀ ਦਾ ਮਤਲਬ ਤੁਸੀਂ ਕਰ ਲੈਣਾ, ਤਕਰੀਬਨ 4 ਮਾਸ਼ਾ ਜਿਹੜੀ ਹੈ ਨਾ ਉਹ ਵਿੱਚ ਐਡ ਹੋਣੀ ਹੈ, 3 ਮਾਸ਼ੇ ਇਹ ਹੋ ਗਈ। ਬਾਕੀ ਇਹ ਜਿਹੜੀ ਹੈ ਨਾ ਇਹ ਖਤਮੀ, ਇਹ ਵੀ ਇਹ ਤਕਰੀਬਨ ਇੱਕ ਰੱਖ ਲੈਣਾ ਆਪਣਾ ਜਿਹੜਾ ਨਾ ਇੱਕ ਚਮਚੀ ਜਿਹੜੀ ਹੈ ਨਾ, ਅਨਾਬ 2। ਬਾਕੀ ਹੈ ਖਬਾਜ਼ੀ, ਇਹ ਵੀ ਇਹ ਤੁਸੀਂ ਜਿਹੜਾ ਨਾ ਇਹ ਦੇਖ ਲੈਣਾ। ਬਾਕੀ ਹੈ ਕਾਜ਼ਬਾਨ, ਥੋੜਾ ਜਿਹਾ ਜਿਹੜਾ ਹੈ ਨਾ ਇਹ ਵੀ ਵਿੱਚ ਤੇ ਇਹ ਤੁਸੀਂ ਜਿਹੜਾ ਨਾ ਇਹ ਘਰ ਲਾਜ਼ਮੀ ਬਣਾਉਣੀ ਹੈ, ਕਿਉਂਕਿ ਮੌਸਮ ਜਿਹੜਾ ਹੈ ਨਾ ਇਹ ਬਦਲਦਾ, ਭਾਵੇਂ ਮੌਸਮ ਬਦਲੇ ਨਾ ਬਦਲੇ ਲੇਕਿਨ ਇਹ ਫਿਰ ਵੀ ਹਫਤੇ ਦੇ ਵਿੱਚ 1-2 ਵਾਰੀ ਜਿਹੜਾ ਹੈ ਨਾ ਇਹ ਪੀਣੀ ਚਾਹੀਦੀ। ਬਾਕੀ ਇਹ ਖੂਬ ਕਲਾਂ ਜਿਹੜੀ ਹੈ ਇਹ ਦੇਖ ਰਹੇ ਹੋ, ਇਹ ਇੰਨੀ ਮਿਕਦਾਰ ਤੁਹਾਡੀ ਬਲਗਮ, ਰੇਸ਼ਾ, ਖਾਂਸੀ ਸਭ ਇਸ ਤਰ੍ਹਾਂ ਹੋਣਾ ਕਿ ਪਤਾ ਹੀ ਨਹੀਂ ਲੱਗਣਾ ਤੁਹਾਨੂੰ ਗਈਆਂ ਕਿੱਧਰ ਨੇ। ਇਹਨੂੰ ਹੁਣ ਜਿਹੜਾ ਨਾ ਇਹ ਅੱਗ ਮੈਂ ਕਰ ਦਿੱਤੀ ਹੈ ਤੇਜ਼। ਇਹ ਜਦੋਂ ਪਾਣੀ ਜਿਹੜਾ ਹੈ ਨਾ ਇਹ ਤਕਰੀਬਨ ਇਸ ਕੱਪ ਤੋਂ 1 ਇੰਚ ਕੁ ਥੱਲੇ ਆ ਜਾਏਗਾ ਨਾ, ਤੇ ਉਦੋਂ ਮਤਲਬ ਜਿਹੜਾ ਨਾ ਤੁਸੀਂ ਇਹਨੂੰ ਯੂਜ਼ ਕਰਨਾ। ਵਿੱਚ ਚੀਨੀ ਮਿਲਾ ਲਵੋ ਜਾਂ ਸ਼ਹਿਦ, ਇਹ ਤੁਹਾਡੀ ਮਰਜ਼ੀ। ਤੇ ਇਹ ਜਿਹੜਾ ਨਾ ਇਹ ਹੁਣ ਬਣਦਾ ਤਿਆਰ ਹੁੰਦਾ, ਤੇ ਤੁਹਾਨੂੰ ਜਿਹੜਾ ਇਹਨਾਂ ਦੱਸਣੀ ਆ, ਇਹਨੂੰ ਜਿਹੜਾ ਇਹਨਾਂ ਵਿੱਚ ਪਾ ਕੇ ਇਹਨਾਂ ਦੇ ਵਿੱਚ ਹਲਕਾ ਜਿਹਾ ਬਸ ਇਸ ਤਰ੍ਹਾਂ ਹਿਲਾ ਦੇਣਾ। ਬਾਕੀ ਇਹ ਪੁੜੀਆਂ ਵਾਲਾ ਕਾਹਵਾ ਜਿਹੜਾ ਹੈ ਨਾ ਇਹਦਾ ਕੋਈ ਫਾਇਦਾ ਨਹੀਂ। ਇਹ ਜਿਹੜਾ ਅਸਲ ਚੀਜ਼ ਹੈ ਉਹ ਇਹ ਹੈ, ਤੁਹਾਨੂੰ ਪੀਤਿਆਂ ਦਾ ਹੀ ਪਹਿਲੀ ਮਤਲਬ ਇੱਕ ਕੱਪ ਦੇ ਨਾਲ ਹੀ ਪਤਾ ਲੱਗ ਜਾਣਾ। ਉਹ ਚੀਕਾਂ ਦੀਆਂ ਆਵਾਜ਼ਾਂ ਤੇ ਖੂਨ ਜੋ ਹੈ ਨਾ ਸਭ ਇੰਝ ਪਤਾ ਹੀ ਨਹੀਂ ਲੱਗਣਾ ਕਿੱਧਰ ਗਏ। ਇਹ ਦੋਸਤੋ ਇਹ ਦੇਖ ਰਹੇ ਹੋ, ਇਹ ਕੱਪ ਜਿਹੜਾ ਨਾ ਸਾਡਾ ਤਕਰੀਬਨ ਕੋਈ 1 ਇੰਚ ਜਿਹੜਾ ਹੈ ਨਾ ਥੱਲੇ ਜਿਹੜਾ ਹੈ ਨਾ ਤਿਆਰ ਹੋ ਗਿਆ। ਤੇ ਬਾਕੀ ਇਹਨੂੰ ਮਤਲਬ ਜਿਹੜਾ ਹੈ ਨਾ ਬਾਅਦ ਦੇ ਵਿੱਚ ਆਪਣਾ ਇਹਦੇ ਨਾਲ ਅੱਛੀ ਤਰ੍ਹਾਂ ਭੁੰਨ ਕੇ ਤੇ ਫਿਰ ਤੁਸੀਂ ਜਿਹੜਾ ਹੈ ਨਾ ਇਹਨੂੰ ਦਿਹਾੜੀ ਦੇ ਵਿੱਚ 3 ਵਾਰੀ ਯੂਜ਼ ਕਰ ਲਓ, 2 ਵਾਰੀ ਕਰ ਲਓ। ਇੱਕ ਸਵੇਰ ਦੇ ਟਾਈਮ ਲੇਕਿਨ ਖਾਲੀ ਪੇਟ ਨਹੀਂ, ਨਾਸ਼ਤਾ ਕਰਕੇ ਤਸੱਲਾ ਦੇ ਨਾਲ ਬਾਅਦ ਵਿੱਚ। ਤੇ ਰਾਤੀ ਜਿਹੜਾ ਹੈ ਨਾ ਰਾਤੀ ਖਾਣਾ ਖਾਣ ਤੋਂ ਤਕਰੀਬਨ ਕੋਈ 1.5-2 ਘੰਟੇ ਬਾਅਦ ਸੌਣ ਲੱਗਿਆ ਜਿਹੜਾ ਹੈ ਨਾ ਇਹਨੂੰ ਤੁਸੀਂ ਯੂਜ਼ ਕਰਨਾ, ਤੇ ਤੁਹਾਨੂੰ ਦਿਨ ਚੜ੍ਹਦਿਆਂ ਇਨਸ਼ਾ ਅੱਲਾਹ ਤਾਲਾ ਆਪ ਹੀ ਪਤਾ ਲੱਗ ਜਾਣਾ। ਤੇ ਬਾਕੀ ਜਿਹੜਾ ਨਾ ਤੁਸੀਂ ਆਪਣਾ ਸ਼ਹਿਦ ਵੀ ਵਿੱਚ ਪਾ ਲਵੋ ਚਮਚੀ ਕੋ, ਅਗਰ ਤੁਹਾਨੂੰ ਜੇ ਮਿਲਦਾ ਹੈ ਤੇ। ਬਾਕੀ ਅਗਰ ਮਤਲਬ ਉਹ ਨਹੀਂ ਤੇ ਫਿਰ ਤੁਸੀਂ ਜਿਹੜਾ ਹੈ ਨਾ ਇਹਦੇ ਵਿੱਚ ਉਹ ਚੀਨੀ ਵੀ ਯੂਜ਼ ਕਰ ਸਕਦੇ ਹੋ। ਤੇ ਬਹੁਤ ਹੀ ਜ਼ਬਰਦਸਤ ਚੀਜ਼ ਬਾਹਰ ਬਣੀ। ਤੇ ਬਾਕੀ ਇਹ ਜਿਹੜੀਆਂ ਪੁੜੀਆਂ ਨੇ ਨਾ ਇਹਨਾਂ ਨੂੰ ਭੁੱਲ ਜਾਓ ਬਸ, ਕਿਉਂਕਿ ਇਹ ਜਿਹੜੀ ਜੈਨੂਇਨ ਓਰੀਜਨਲ ਚੀਜ਼ ਇਹ ਵੇ, ਸਿਰਫ ਇਹਦੇ ਵਾਸਤੇ ਇਹ ਧਿਆਨ ਰੱਖਣਾ ਪੈਣਾ ਕਿ ਚੀਜ਼ਾਂ ਅਸਲੀ ਤੇ ਖਾਲਿਸ ਮਿਲਣ। ਹੁਣ ਪਾਕਿਸਤਾਨ ਦੇ ਵਿੱਚ ਅਕਸਰ ਜਿਹੜਾ ਹੈ ਨਾ ਮਲੱਠੀ ਉਹ ਬੋਰਡ ਦੀਆਂ ਮਤਲਬ ਜਿਹੜੀਆਂ ਟਾਹਣੀਆਂ ਨਾ ਉਹਨਾਂ ਨੇ ਖੰਡ ਦੀ ਚਾਸ ਚਾੜੀ। ਮਕਈ ਦੀਆਂ ਛੱਲੀਆਂ ਦੇ ਵਾਲ ਜਿਹੜੇ ਨੇ ਉਹਨਾਂ ਨੂੰ ਸਪਰੇਅ ਮਾਰ ਕੇ ਗੋਲਡਨ ਉਹ ਜ਼ਾਫਰਾਨ ਬਣਾਏ ਹੈ। ਇਸ ਕਰਕੇ ਬੜੀ ਇਹਤਿਆਤ ਕਰਨੀ ਹੈ ਕਿ ਬੜੀ ਲੱਭਣਾ ਫਿਰ ਕੇ ਅਸਲੀ ਚੀਜ਼ਾਂ। ਤੇ ਬਾਕੀ ਇਹ ਜਿਹੜੀ ਹੈ ਨਾ ਇਹ ਤੁਸੀਂ ਆਪਣਾ ਪੀਓ। ਤੇ ਬਾਕੀ ਐਲੋਪੈਥਿਕ ਦਵਾਈਆਂ ਜਿਹੜੀਆਂ ਨਾ ਸਿਰਪ ਉਹ ਭੁੱਲ ਜਾਓ। ਇਹ ਹੁਣ ਮੌਸਮ ਸ਼ੁਰੂ ਹੈ, ਇਹ ਤੁਸੀਂ ਹੁਣ ਜਿਹੜਾ ਨਾ ਇਹ ਹਰ ਘਰ ਦੇ ਵਿੱਚ 6-7 ਪੁੜੀਆਂ ਐਕਸਟਰਾ ਜਿਹੜੀਆਂ ਨਾ ਇਹ ਹੋਣੀਆਂ ਚਾਹੀਦੀਆਂ। ਬਾਕੀ ਅੱਗੇ ਛੋਟਾ ਜਿਹਾ ਇੱਕ ਸਟੈਪ ਹੀ ਤੁਹਾਨੂੰ ਮੈਂ ਦੱਸਣਾ। ਅੱਛਾ ਦੋਸਤੋ, ਬਾਕੀ ਮੈਂ ਸਬਸਕ੍ਰਾइब करना चैनल मेरा, लाइक करना तो दोस्तों के शेयर भी करना, ताकि मेरी कोई भी नैक्सट रेसिपी जी है ना वो तुहाडे तक पहुँच सके। तो बाकी यह जरूर घर बनाना। तो बाकी यह पुड़ियाँ वाला जोड़ा है ना वह कोई फायदा नहीं, वो जिन्नियां मर्जी है यूज़ करोगे। यह देखे है ना यह जिहड़ियां चीज़ां ने ना प्योर 100% खालिस ने, यह पिशावर तो मंगवाइयां ने मैं। यह जी है ना ये एक पुड़ी जी है ना इतने कोयत भी तकरीबन 750 फिलस की एक पुड़ी पैंदी।
ਤੇ ਬਾਕੀ ਇਹ ਵੀ ਕਿ ਦਵਾਈਆਂ ਦੇ ਦਾਣ ਨਾਲੋਂ ਐਲੋਪੈਥਿਕ ਉਹਦੇ ਨਾਲੋਂ ਤੁਸੀਂ ਇਹ ਜਸ਼ਾਂਦਾ ਜਿਹੜਾ ਹੈ ਨਾ, ਇਹ ਜੈਨੀਅਨ, ਇਹਨੂੰ ਤਰਜੀਹ ਦਿਓ ਜ਼ਿਆਦਾ। ਤੁਹਾਨੂੰ ਸੁਬਾਹ ਇੱਕਦਮ ਇਹ ਤਬੀਅਤ ਤੁਹਾਡੀ ਇਸ਼ਾਜ ਪਿਸ਼ਾਜ ਹੋ ਜਾਣੀ, ਨਾ ਖਾਂਸੀ ਰਹਿਣੀ ਹੈ, ਨਾ ਬਲਗਮ, ਨਾ ਸੀਟੀਆਂ ਦੀਆਂ ਆਵਾਜ਼ਾਂ, ਸਭ ਖਤਮ। ਅਤੇ ਬਾਕੀ ਮੈਨੂੰ ਇਜਾਜ਼ਤ ਦਿਓ ਅਤੇ ਦੁਆਵਾਂ ਦੇ ਵਿੱਚ ਯਾਦ ਰੱਖਣਾ। ਅਤੇ ਓਕੇ ਦੋਸਤੋ, ਫਿਰ ਅੱਲਾ ਹਾਫਿਜ਼।